हेलो फ्रेंड्स, आज पीएसपीसीएल दी नेक्स्ट क्लास डिबेंचर्स ते लास्ट क्लास दे विच असी डिबेंचर इशू कीता सीगा, इशू ऑफ डिबेंचर जिहदे विच असी चार तरह दा इशू दे केसिस कीते सी। फर्स्ट इशू ऑफ डिबेंचर्स फॉर कैश, कंसीडरेशन इन कैश। ये अपन नॉर्मल जनरल एंट्रियां कीतियां सीगियां। की जनरल एंट्रियां कीतियां सीगियां? पहला डिबेंचर एप्लीकेशन की एंट्री कर ली, फिर आप डिबेंचर अलॉटमेंट की एंट्री कर ली, फिर आप डिबेंचर फस्ट कॉल की एंट्री कर ली, तो डिबेंचर सैकेंड तो फाइनल कॉल की एंट्री कर ली, जिहड़ी कि बिल्कुल सेम है जिहड़ियां कि शेयर्स के केस होंदी है। बस नाम नूं इंटरचेंज करता, शेयर एप्लीकेशन की जगह डिबेंचर एप्लीकेशन, शेयर अलॉटमेंट की जगह डिबेंचर अलॉटमेंट, शेयर फर्स्ट कॉल की जगह डिबेंचर फर्स्ट कॉल, शेयर सैकेंड एंड फाइनल कॉल की जगह डिबेंचर सैकेंड एंड फाइनल कॉल, तो शेयर कैपिटल की जगह आप 10% या 9% जिहड़ा भी नाम है वो डिबेंचर, 10% डिबेंचर, 9% डिबेंचर, एस पी आर उत्थे भी एस पी आर कही, इतने भी एस पी आर। बस शेयर तो डिबेंचर मेन फर्क यह है इशू द एंट्रियां कि शेयर कैन नॉट बी इशूड एट डिस्काउंट, वेयर एज डिबेंचर कैन बी इशूड एट डिस्काउंट, पार और एट प्रीमियम। वेयर एज शेयर कैन ओनली बी इशूड एट पार और एट प्रीमियम बट नॉट एट डिस्काउंट। फिर असी किता सीगा सैकेंड केस, इशू ऑफ डिबेंचर एज कोलेटरल सिक्योरिटी, एज कोलेटरल सिक्योरिटी। कोलेटरल मीन्स अडिशनल सिक्योरिटी। यदि मैं थोड़ा कल जनरल एंट्री कराई सी, एक ही जनरल एंट्री है। की एंट्री है? डिबेंचर सस्पेंस अकाउंट डेबिटेड टू 10% या 9% जो भी नाम है डिबेंचर अकाउंट। इनू बैलेंस शीट किदा दिखाई दे? डिबेंचर जो 10% डिबेंचर है नॉन करंट लाइबिलिटी के नीचे असं 10% डिबेंचर इनर कॉलम च दिखा देंगे, माइनस डिबेंचर सस्पेंस करके आउटर कॉलम च नील हो जाएगा। थर्ड है डिबेंचर इशू कर रहे आप, इशू ऑफ डिबेंचर फॉर कंसीडरेशन अदर दैन कैश। ये दो केस किए, जे तो कोई एसेट खरीदया वो पेमेंट डिबेंचर करती, जा आपा पूरा बिजनेस खरीदया वो पेमेंट डिबेंचर करती। एंट्री की कीती सी, सपोज प्लांट एंड मशीनरी खरीदी है, प्लांट एंड मशीनरी अकाउंट डेबिटेड टू वेंडर, वेंडर अकाउंट डेबिटेड टू 10% डिबेंचर्स, जे प्रीमियम ते इशू होया टू एस पी आर, जे डिस्काउंट ते इशू होया डिस्काउंट डेबिट हो जाएगा। जे आपा पूरा बिजनेस खरीदया, संड्री एसेट्स अकाउंट डेबिटेड टू संड्री लाइबिलिटीज टू वेंडर, बैलेंसिंग फिगर जे क्रेडिट ते आ रही है बैलेंसिंग फिगर वो है कैपिटल रिजर्व, जे डेबिट ते आ रही है वह है गुडविल। फिर वेंडर नूं आपां डिबेंचर इशू कर देंगे, वेंडर अकाउंट डेबिटेड टू 9% 10% डिबेंचर जिहड़े भी हैं टू एस पी आर, तो जे उपर आ जाएगा डिस्काउंट, डिस्काउंट डेबिट हो जाएगा। लास्ट जिहड़ा बहुत इंपॉर्टेंट है, इशू ऑफ डिबेंचर फ्रॉम रिडम्पशन पॉइंट ऑफ व्यू। इहदा मतलब की है? पहला तो आपां नूं इह क्लीयर होना चाहिए, कल मैं एंट्रियां कराइया सीगियां वी, जब आपां इशू करते हैं डिबेंचर उस टाइम असी एज पर द टर्म्स ऑफ इशू असी दस दें कि रिडम्पशन के टाइम च असी किन्ने पैसे वापस करांगे। इशू ऑफ डिबेंचर बट एट द टाइम ऑफ रिडम्पशन जिहड़ी भी वैल्यू आपां देनी है उहदी पहले ही प्रोविजन बना के रखते हैं, दैट इज नोन एज इशू ऑफ डिबेंचर फ्रॉम रिडम्पशन पॉइंट ऑफ व्यू। इस मैं केसिस कराए सीगे, इशूड एट पार रिडीमेबल एट पार, इशूड एट प्रीमियम रिडीमेबल एट पार, इशूड एट डिस्काउंट रिडीमेबल एट पार। जे अपनी रिडम्पशन पार ते हो रही है आपां कोई प्रोविजन नहीं बना के रखनी, पर जेकर साडी रिडम्पशन 5 साल 10 साल जिन्नी भी साल है लाइफ है जिन्नी भी मैच्योरिटी पीरियड है डिबेंचर का वो अगर प्रीमियम ते हो रही है रिडम्पशन, प्रीमियम एट द टाइम ऑफ रिडम्पशन नॉट एट द टाइम ऑफ इशू, रिडम्पशन की जिहड़ी प्रीमियम की प्रोविजन आपां नूं इशू दे टाइम च बनानी पैंदी है नॉर्मल एंट्री इशू की करके, नीचे आपां POR प्रीमियम और रिडम्पशन क्रेडिट कर देंगे तो उन्ना ही अमाउंट लॉस ऑन इशू च डेबिट कर देंगे। लॉस ऑन इशू तो डिस्काउंट ऑन इशू असी फिर हौली हौली करके राइट ऑफ करा। एक एग्जाम्पल लें उस पर थोड़ा लास्ट वाला केस थोड़ा होर चंकी तरह एक्सप्लेन कर दें।
एक छोटी जी एग्जाम्पल, फॉर एग्जाम्पल 10,000 डिबेंचर्स आर इशूड एट 120 पर डिबेंचर, फेस वैल्यू इज 100, रिडीमेबल आफ्टर 5 years एट प्रीमियम ऑफ 10%. नाउ व्हाट इज द नॉर्मल जर्नल एंट्री एट द टाइम ऑफ इशू? अपनी नॉर्मल जनरल एंट्री है, सारे पैसे एप्लीकेशन अलॉटमेंट के इकट्ठे ही है, आप एंट्री करांगे बैंक अकाउंट डेबिटेड, एक लाइन आप छोड़ देने हैं, टू डिबेंचर एप्लीकेशन एंड अलॉटमेंट जिन्हों मैं कल शॉर्ट DAA लिखा सीगा, टू SPR. SPR की है इशू दे टाइम भी प्रीमियम है, हाले आप रिडमशन के प्रीमियम नू छेड़िया नहीं, पहला नॉर्मल जनरल एंट्री कर लो फॉर इशू, 10,000 डिबेंचर 120 रुपए का एक है, ठीक है, ये ना करया करो, नैक्सट एंट्री करया करो, वैसे तो गलती नहीं इतने भी कर सकते हो, पर डिबेंचर एप्लीकेशन एंड अलॉटमेंट अकाउंट डेबिटिड टू, चलो यदा नाम 10% डिबेंचर रख लेने, 10% डिबेंचर इतने करया करो टू SPR. हुण सब तो पहला ये दो एंट्रियां नूं आपां डिटेल च देखिए की है, किन्नी अमाउंट है, 10,000 डिबेंचर है, 120 रुपए का एक है, 1, 2, 0, 1, 2, 3, 4 12 लाख रुपए का, 12 लाख रुपए अपने कोल आ गया, 1, 2, 3, 4, 5 10,000 डिबेंचर, एक डिबेंचर की कीमत 120 रुपए, 120 इंटू 10,000 12 लाख रुपया अपने कोल टोटल डिबेंचर इशू करके पैसा आ गया, जिदे विच्चों 100 रुपया फेस वैल्यू है ते 20 रुपए प्रीमियम ऑन इशू है, हुण आपां इहनूं ठीक कर लिए, 12 लाख, 10 लाख ते 2 लाख, यह अपनी नॉर्मल इशू की एंट्री होगी। नाउ चेक करिए कि जब 5 साल मगर जाके रिडीम होना है, जे तो वह पारते हुए, इतने प्रीमियम है, जे पारते रिडमशन होनी है फिर अपन कोई प्रोविजन बनाने की लोड़ नहीं, पर जे प्रीमियम से रिडमशन होनी है फिर अपन की करना पेगा, इतने प्रीमियम ऑन रिडमशन भी क्रेडिट करना पेगा, किन्नी अमाउंट, 10% ऑफ द फेस वैल्यू ऑफ डिबेंचर, 100 रुपए का 10%, 10 रुपए इंटू 1, 10,000 1 लाख रुपया आप प्रीमियम देना है 5 साल बाद, हाल ही प्रोविजन हाल ही लाइबिलिटी खड़ा हो जाएगा, दैट इज अ लाइबिलिटी ऑन द पार्ट ऑफ द कंपनी, कंपनी इनू नॉन करंट लाइबिलिटी के हेठा दिखाएगी, तो इन्नी अमाउंट न उपर भी डेबिट करेगी, उन्होंने किस नाम तो डेबिट करेगी, लॉस ऑन इशू 1 लाख रुपया डेबिट भी हो जाएगा। सो नॉर्मल एंट्री करके जिन्ना प्रीमियम ऑन रिडमशन है उन्ना ही लॉस ऑन इशू करके नीचे भी पा दो ते ऊपर भी पा दो सेम अमाउंट ते अपनी नॉर्मल एंट्री टैली कर जाएगी। होर एक केस लैने हैं, टेन थाउजेंड डिबेंचर्स आर इशूड एट 90, चलो आप 80 रख दें, 80 रिडीमेबल आफ्टर 5 years एट अ प्रीमियम ऑफ 10%। हुण इहदी एंट्री करदे आ, पहले अपना नॉर्मल एंट्री कर लो, बैंक अकाउंट डेबिटेड टू डिबेंचर एप्लीकेशन एंड अलॉटमेंट अकाउंट, 10,000 डिबेंचर है, 80 रुपए का एक है, 8 लाख रुपया ट्रांसफर करो, डिबेंचर एप्लीकेशन एंड अलॉटमेंट अकाउंट डेबिटेड डिस्काउंट ऑन इशू अकाउंट डेबिटेड टू 10% डिबेंचर अकाउंट, 8 लाख, 2 लाख,
ਤੇ 10 ਲੱਖ ਹੁਣ ਦੇਖੋ 10% ਆ ਪ੍ਰੀਮੀਅਮ ਵੀ ਆ ਰਿਡੈਂਪਸ਼ਨ ਤੇ 10 ਰੁਪਏ 10000 ਇਨਟੂ 10 ਰੁਪਏ 1 ਲੱਖ ਰੁਪਏ ਦਾ ਪ੍ਰੀਮੀਅਮ ਵੀ ਆ ਰਿਡੈਂਪਸ਼ਨ ਤੇ ਉਹਨੂੰ ਆਪਾਂ ਕੀ ਲਿਖਦੇ ਆ ਬਾਅਦ ਚ ਐਂਟਰੀ ਪਾਣੀ ਹੈ ਲਾਸ ਔਨ ਇਸ਼ੂ ਸੇਮ ਅਮਾਊਂਟ ਨੀਚੇ ਲਿਖ ਦੇਣੀ ਹੈ ਪ੍ਰੀਮੀਅਮ ਔਨ ਰਿਡੈਂਪਸ਼ਨ ਬੜਾ ਸਿੰਪਲ ਹੈ ਪਰ ਇਹ ਤਦ ਹੀ ਕਰਨਾ ਜੇ ਰਿਡੈਂਪਸ਼ਨ ਇਜ਼ ਐਟ ਪ੍ਰੀਮੀਅਮ ਜੇ ਰਿਡੈਂਪਸ਼ਨ ਐਟ ਪਾਰ ਹੈ ਕੋਈ ਪ੍ਰੋਵੀਜ਼ਨ ਨਹੀਂ ਬਣਾਣੀ ਸੋ ਜਿਹੜਾ ਪ੍ਰੀਮੀਅਮ ਅਸੀਂ 5 ਸਾਲ 10 ਸਾਲ ਬਾਅਦ ਦੇਣਾ ਹੈ ਉਹ ਲਾਸ ਜਿਹੜਾ ਹੈ ਉਸ ਉਹ ਇਸ਼ੂ ਦਾ ਲਾਸ ਮੰਨਿਆ ਜਾਂਦਾ ਹੈ ਉਹ ਐਟ ਦਾ ਟਾਈਮ ਆਫ ਇਸ਼ੂ ਸਾਨੂੰ ਉਹਦੀ ਪ੍ਰੋਵੀਜ਼ਨ ਬਣਾ ਕੇ ਚੱਲਣੀ ਪੈਂਦੀ ਹੈ ਹੁਣ ਬੈਲੈਂਸ ਸ਼ੀਟ 'ਚ ਇਹ ਐਸੈਟ 'ਚ ਚਲਾ ਜਾਏਗਾ ਫਿਕਟੀਸ਼ੀਅਸ ਐਸੈਟ ਤੇ ਇਹ ਜੋ POR ਹੈ ਪ੍ਰੀਮੀਅਮ ਔਨ ਰਿਡੈਂਪਸ਼ਨ ਹੈ ਇਹ ਨਾਨ ਕਰੰਟ ਲਾਇਬਿਲਿਟੀ ਦੇ ਹੇਠਾਂ ਦਿਖਾ ਦਾਂਗੇ ਕਿੰਨੀ ਅਮਾਊਂਟ ਹੈ 1 ਲੱਖ ਰੁਪਿਆ 1 ਲੱਖ ਰੁਪਿਆ ਤੇ ਇਹ ਦੋਨਾਂ ਨੂੰ ਅਲੱਗ ਅਲੱਗ ਦਿਖਾਉਣ ਦੀ ਲੋੜ ਨਹੀਂ ਦੋਨਾਂ ਨੂੰ ਤੁਸੀਂ ਲਾਸ ਔਨ ਇਸ਼ੂ ਕਰਕੇ ਇਕੱਠਾ ਹੀ ਦਿਖਾ ਸਕਦੇ ਹੋ ਬਿਕੋਜ਼ ਡਿਸਕਾਊਂਟ ਵੀ ਤਾਂ ਲਾਸ ਔਨ ਇਸ਼ੂ ਹੀ ਹੈ ਸੋ ਲਾਸ ਔਨ ਇਸ਼ੂ ਕਿੰਨਾ ਹੋ ਗਿਆ 3 ਲੱਖ ਜਿਹਦੇ ਵਿੱਚ 2 ਲੱਖ ਦਾ ਡਿਸਕਾਊਂਟ ਹੈ ਤੇ 1 ਲੱਖ ਦਾ ਲਾਸ ਔਨ ਇਸ਼ੂ ਜਿਹੜਾ ਕਿ ਪ੍ਰੀਮੀਅਮ ਔਨ ਰਿਡੈਂਪਸ਼ਨ ਦੀ ਅਮਾਊਂਟ ਹੈ ਇਹਨੂੰ ਕੰਪਨੀ ਫਿਰ ਹੌਲੀ ਹੌਲੀ ਰਾਈਟ ਆਫ ਕਰਦੀ ਹੈ ਆਪਾਂ ਦੇਖਦੇ ਹਾਂ ਹਾਊ ਟੂ ਰਾਈਟ ਆਫ ਡਿਸਕਾਊਂਟ ਔਨ ਇਸ਼ੂ ਆਫ ਡਿਬੈਂਚਰ ਜਾਂ ਡਿਸਕਾਊਂਟ ਲਾਸ ਔਨ ਇਸ਼ੂ ਆਫ ਡਿਬੈਂਚਰ ਇੱਕੋ ਗੱਲ ਹੈ ਇਹਨੂੰ ਆਪਾਂ ਕਿਵੇਂ ਰਾਈਟ ਆਫ ਕਰਨਾ ਹੈ ਇਹ ਅੱਜ ਆਪਾਂ ਡਿਸਕਸ ਕਰਦੇ ਹਾਂ ਪਹਿਲੀ ਗੱਲ ਡਿਸਕਾਊਂਟ ਔਨ ਇਸ਼ੂ ਆਫ ਡਿਬੈਂਚਰ ਦਾ ਮਤਲਬ ਕੀ ਹੈ ਡਿਸਕਾਊਂਟ ਔਨ ਇਸ਼ੂ ਆਫ ਡਿਬੈਂਚਰਸ ਡਿਸਕਾਊਂਟ ਔਨ ਇਸ਼ੂ ਆਫ ਡਿਬੈਂਚਰ ਜਾਂ ਇਹਨੂੰ ਆਪਾਂ ਕਹਿ ਸਕਦੇ ਹਾਂ ਲਾਸ ਔਨ ਇਸ਼ੂ ਆਫ ਡਿਬੈਂਚਰ ਇਹਦੇ ਵਿੱਚ ਡਿਸਕਾਊਂਟ ਵੀ ਆ ਗਿਆ ਤੇ ਜਿਹੜਾ ਆਪਾਂ ਪ੍ਰੀਮੀਅਮ ਔਨ ਰਿਡੈਂਪਸ਼ਨ ਦੇਣਾ ਸੀਗਾ 5 ਸਾਲ 10 ਸਾਲ ਬਾਅਦ ਉਹ ਵਾਲੀ ਅਮਾਊਂਟ ਵੀ ਆ ਗਈ ਹੁਣ ਇਹ ਸਾਡਾ ਇੱਕ P&L ਅਕਾਊਂਟ ਹੈ ਔਰ ਆ ਆਪਣੀ ਇੱਕ ਬੈਲੈਂਸ ਸ਼ੀਟ ਮੈਂ ਵੈਸੇ ਹੋਰੀਜ਼ੋਂਟਲ ਫਾਰਮੈਟ ਬਣਾ ਰਿਹਾ ਡਿਸਕਾਊਂਟ ਸਾਡਾ ਲਾਸ ਹੈ ਲਾਸ ਐਸ ਪਰ ਦਾ ਅਕਾਊਂਟਿੰਗ ਪ੍ਰਿੰਸੀਪਲਸ ਕਨਸੈਪਟਸ ਐਂਡ ਕਨਵੈਨਸ਼ਨ ਲਾਸ ਸ਼ੁੱਡ ਬੀ ਡੈਬਿਟਿਡ ਟੂ ਪ੍ਰੋਫਿਟ ਐਂਡ ਲਾਸ ਅਕਾਊਂਟ ਇੱਥੇ ਲਾਸ ਔਨ ਆਉਣਾ ਚਾਹੀਦਾ ਇਸ਼ੂ ਆਫ ਡਿਬੈਂਚਰ ਪਰ ਤੁਸੀਂ ਇੱਕ ਚੀਜ਼ ਧਿਆਨ ਨਾਲ ਦੇਖੋ ਕਿ ਅਸੀਂ ਜਦ ਫਿਕਸ ਐਸੈਟ ਪੂਰਾ ਖਰੀਦਦੇ ਹਾਂ ਕੋਈ ਵੀ ਫਿਕਸ ਐਸੈਟ ਖਰੀਦੀਦਾ ਫੋਰ ਐਗਜ਼ਾਮਪਲ ਲੈਂਡ ਬਿਲਡਿੰਗ ਪਲਾਂਟ ਮਸ਼ੀਨਰੀ ਫਰਨੀਚਰ ਫਿਕਸਚਰ ਕੀ ਅਸੀਂ ਫਿਕਸ ਐਸੈਟ ਦੀ ਪੂਰੀ ਕੋਸਟ ਇੱਕੋ ਲਖਤ ਪ੍ਰੋਫਿਟ ਐਂਡ ਲਾਸ 'ਚ ਡੈਬਿਟ ਕਰ ਸਕਦੇ ਹਾਂ ਨਹੀਂ ਕਰ ਸਕਦੇ ਰੀਜ਼ਨ ਬੀਂਗ ਇਟ ਇਜ਼ ਅ ਕੈਪੀਟਲ ਐਕਸਪੈਂਡੀਚਰ ਇਹ ਫਿਕਸ ਐਸੈਟ ਇੱਕ ਸਾਲ ਨਹੀਂ ਯੂਜ਼ ਹੋਣਾ ਕਈ ਸਾਰੇ ਸਾਲ ਯੂਜ਼ ਹੋਣਾ ਅਸੀਂ ਉਹਨੂੰ ਕੈਪੀਟਲਾਈਜ਼ ਕਰਕੇ ਬੈਲੈਂਸ ਸ਼ੀਟ 'ਚ ਪਾ ਦਈਦਾ ਇੱਥੇ ਫਿਕਸ ਐਸੈਟ ਐਸੈਟ ਦੇ ਵਿੱਚ ਹੌਲੀ ਹੌਲੀ ਜਿੰਨਾ ਜਿੰਨਾ ਯੂਜ਼ ਕੀਤਾ ਫਿਕਸ ਐਸੈਟ ਉਹਨਾਂ ਉਹਨਾਂ ਅਸੀਂ ਡੈਪਰੀਸੀਏਸ਼ਨ ਦੀ ਫਾਰਮ 'ਚ ਇਹਨੂੰ ਰਾਈਟ ਆਫ ਕਰਾਂਗੇ ਸੋ ਜਿੰਨਾ ਫਿਕਸ ਐਸੈਟ ਜਿੰਨੇ ਸਾਲ 'ਚ ਯੂਜ਼ ਹੋਇਆ ਉਨੇ ਸਾਲ 'ਚ ਆਪਾਂ ਫਿਕਸ ਐਸੈਟ ਦੀ ਡੈਪਰੀਸੀਏਸ਼ਨ ਦੀ ਫਾਰਮ 'ਚ P&L ਅਕਾਊਂਟ 'ਚ ਰਾਈਟ ਆਫ ਕਰ ਦਈਦਾ ਫਿਕਸ ਐਸੈਟ ਨੂੰ ਸਿਮੀਲਰਲੀ ਜਿਹੜੇ ਡਿਬੈਂਚਰ ਹੈ ਉਹ ਕੰਪਨੀ ਨੇ 1 ਸਾਲ ਨਹੀਂ ਯੂਜ਼ ਕੀਤੇ ਡਿਬੈਂਚਰ ਹੋਲਡਰਸ ਦਾ ਪੈਸਾ ਕੰਪਨੀ ਨੇ ਆਪਣੇ ਪੂਰੀ ਡਿਬੈਂਚਰ ਦੀ ਲਾਈਫ 'ਚ ਯੂਜ਼ ਕੀਤਾ ਹੈ ਸਪੋਜ਼ ਡਿਬੈਂਚਰ ਦੀ ਲਾਈਫ 5 ਸਾਲ ਹੈ ਤਾਂ ਕੰਪਨੀ ਨੇ ਇਹ ਥੋੜ੍ਹਾ ਨਾ ਕਿ ਸਾਰਾ ਡਿਬੈਂਚਰ 5 ਸਾਲ ਦਾ 1 ਸਾਲ 'ਚ ਯੂਜ਼ ਕਰ ਲਿਆ ਕੰਪਨੀ ਨੇ ਡਿਬੈਂਚਰ ਹੋਲਡਰਸ ਦਾ ਪੈਸਾ 5 ਸਾਲ ਯੂਜ਼ ਕੀਤਾ ਹੈ ਸੋ ਜਿਹੜਾ ਡਿਸਕਾਊਂਟ ਦੀ ਅਮਾਊਂਟ ਹੈ ਉਹ ਵੀ 5 ਸਾਲ ਡੈਪਰੀਸੀਏਸ਼ਨ ਦੀ ਤਰ੍ਹਾਂ 5 ਸਾਲ 'ਚ ਹੌਲੀ ਹੌਲੀ ਰਾਈਟ ਆਫ ਹੋਏਗੀ ਸੋ ਡਿਸਕਾਊਂਟ ਔਨ ਇਸ਼ੂ ਆਫ ਡਿਬੈਂਚਰ ਉੱਦਾਂ ਹੀ ਰਾਈਟ ਆਫ ਹੁੰਦਾ ਜਿੱਦਾਂ ਡੈਪਰੀਸੀਏਸ਼ਨ ਰਾਈਟ ਆਫ ਹੁੰਦੀ ਹੈ ਕਿਉਂ ਨਹੀਂ ਅਸੀਂ 1 ਸਾਲ 'ਚ ਪਾਇਆ ਕਿਉਂਕਿ ਇਹ ਕੈਪੀਟਲ ਐਕਸਪੈਂਡੀਚਰ ਹੈ ਸਾਰੇ ਡਿਬੈਂਚਰ 1 ਸਾਲ ਨਹੀਂ ਯੂਜ਼ ਹੋਏ ਕਈ ਸਾਰੇ ਸਾਲ ਯੂਜ਼ ਹੋਏ ਹੈ ਅਤੇ ਉਹਦਾ ਜਿਹੜਾ ਲਾਸ ਵੀ ਹੈ ਉਹ ਵੀ ਕਈ ਸਾਰੇ ਸਾਲਾਂ 'ਚ ਸਪਰੈਡ ਹੋਊਗਾ ਹੁਣ ਇਹਦੀ ਜਨਰਲ ਐਂਟਰੀ ਕੀ ਹੁੰਦੀ ਹੈ ਆਪਾਂ ਜਦ ਡਿਸਕਾਊਂਟ ਦੀ ਵੈਸੇ ਜਨਰਲ ਐਂਟਰੀ ਕਰ ਲਈ ਰਾਈਟ ਆਫ ਦੀ ਜਨਰਲ ਐਂਟਰੀ ਕੀ ਹੁੰਦੀ ਹੈ ਆਪਾਂ ਲਿਖਦੇ ਹਾਂ ਸਟੇਟਮੈਂਟ ਆਫ ਪ੍ਰੋਫਿਟ ਐਂਡ ਲਾਸ ਅਕਾਊਂਟ ਡੈਬਿਟਿਡ ਟੂ ਡਿਸਕਾਊਂਟ ਔਨ ਇਸ਼ੂ ਜਾਂ ਲਾਸ ਔਨ ਇਸ਼ੂ ਆਫ ਡਿਬੈਂਚਰ ਸਾਰੀ ਅਮਾਊਂਟ ਇਕੱਠੀ ਨਹੀਂ ਪਾਣੀ ਡਿਸਕਾਊਂਟ ਦੀ ਹੌਲੀ ਹੌਲੀ ਰਾਈਟ ਆਫ ਕਰਨਾ
ਉਹ ਕਿੱਦਾਂ ਰਾਈਟ ਆਫ ਕਰਨਾ ਹੈ, ਇੱਕ ਸਾਲ 'ਚ ਕਿੰਨੀ ਅਮਾਊਂਟ ਪਾਣੀ ਹੈ, ਉਹ ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦਾ। ਰੀਜ਼ਨ ਮੇਰਾ ਖਿਆਲ ਤੁਹਾਨੂੰ ਸਮਝ ਆ ਗਿਆ ਕਿ ਡਿਸਕਾਊਂਟ ਆਪਾਂ ਸਾਰਾ ਦਾ ਸਾਰਾ ਇੱਕ ਸਾਲ ਕਿਉਂ ਨਹੀਂ ਪਾਏ, ਕਿਉਂਕਿ ਆਪਾਂ ਸਾਰੇ ਡਿਬੈਂਚਰ ਇੱਕ ਸਾਲ ਨਹੀਂ ਯੂਜ਼ ਕੀਤੇ, ਅਸੀਂ ਡਿਬੈਂਚਰਸ ਫੋਲ ਲਾਈਫ ਆਫ ਦਾ ਡਿਬੈਂਚਰ ਲਈ ਇਕੁਅਲੀ ਜਾਂ ਇਨ ਇੰਸਟਾਲਮੈਂਟਸ ਯੂਜ਼ ਕੀਤੇ ਹੈ, ਤਾਂ ਅਸੀਂ ਉਹਨਾਂ ਦਾ ਜਿਹੜਾ ਲੋਸ ਹੈ ਉਹ ਵੀ ਇਕੁਅਲੀ ਸਪਰੈਡ ਕਰਾਂਗੇ। ਨਾਓ ਕਮਿੰਗ ਟੂ ਦਾ ਅਮਾਊਂਟ ਕਿੱਦਾਂ ਪਾਣੀ ਹੈ। ਐਂਟਰੀ ਹੋ ਗਈ ਸਟੇਟਮੈਂਟ ਆਫ ਪ੍ਰੋਫਿਟ ਐਂਡ ਲੋਸ ਟੂ ਡਿਸਕਾਊਂਟ ਔਨ ਇਸ਼ੂ ਆਫ ਡਿਬੈਂਚਰ ਜਾਂ ਲੋਸ ਔਨ ਇਸ਼ੂ ਆਫ ਡਿਬੈਂਚਰ, ਜਿਹੜਾ ਕਿ ਰਾਈਟ ਆਫ ਹੋਏਗਾ ਇੱਕ ਸਾਲ 'ਚ। ਹੁਣ ਫੋਰ ਐਗਜ਼ਾਮਪਲ 10% ਡਿਬੈਂਚਰ ਹੈ, ਸਾਡੇ ਕੋਲ ਹੈ 10,000 ਡਿਬੈਂਚਰ, ਬੜੀ ਸਿੰਪਲ ਜੀ ਗੱਲ, ਜਿਹਦੀ ਫੇਸ ਵੈਲਿਊ ਹੈ 100 ਰੁਪਏ, ਬਟ ਇਸ਼ੂਡ ਐਟ 95 ਪਰ ਡਿਬੈਂਚਰ। ਪਹਿਲਾਂ ਆਪਾਂ ਐਂਟਰੀ ਕਰੀਏ ਜੀ ਨੋਰਮਲ ਇਸ਼ੂ ਦੀ, ਬੈਂਕ ਅਕਾਊਂਟ ਡੈਬਿਟਿਡ, ਇਹ ਫਸਟ ਈਅਰ ਹੈ। ਸਪੋਜ ਸਾਡਾ 12-13 ਈਅਰ ਹੈ, ਟੂ ਡਿਬੈਂਚਰ ਐਪਲੀਕੇਸ਼ਨ ਐਂਡ ਅਲੋਟਮੈਂਟ ਅਕਾਊਂਟ। ਫਿਰ ਸੈਕਿੰਡ ਐਂਟਰੀ ਡਿਬੈਂਚਰ ਐਪਲੀਕੇਸ਼ਨ ਐਂਡ ਅਲੋਟਮੈਂਟ ਅਕਾਊਂਟ ਡੈਬਿਟਿਡ ਡਿਸਕਾਊਂਟ ਅਕਾਊਂਟ ਡੈਬਿਟਿਡ ਟੂ 10% ਡਿਬੈਂਚਰ। ਇੱਥੇ ਤੱਕ ਆਪਾਂ ਕਰ ਚੁੱਕੇ ਹਾਂ, ਅਮਾਊਂਟ ਪੁੱਟ ਕਰ ਲਈਏ, 10,000 ਡਿਬੈਂਚਰ 95 ਰੁਪਏ ਦਾ ਇੱਕ ਹੈ, 1, 2, 3, 4, 950,000, 10,000 ਡਿਬੈਂਚਰ 95 ਰੁਪਏ ਦਾ ਇੱਕ ਹੈ, ਕਿੰਨਾ ਡਿਸਕਾਊਂਟ ਹੋ ਗਿਆ, 10,000 ਡਿਬੈਂਚਰ ਇੰਟੂ 50,000 ਕਿੰਨਾ ਹੋ ਗਿਆ, 10,00,000। ਨਾਓ ਆ ਡਿਸਕਾਊਂਟ ਆਪਾਂ ਰਾਈਟ ਆਫ ਕਰਨਾ। ਐਂਟਰੀ ਕੀ ਹੋਈ, ਪਹਿਲੇ ਸਾਲ ਸਟੇਟਮੈਂਟ ਆਫ ਪ੍ਰੋਫਿਟ ਐਂਡ ਲੋਸ ਅਕਾਊਂਟ ਡੈਬਿਟਿਡ ਟੂ ਡਿਸਕਾਊਂਟ ਔਨ ਇਸ਼ੂ ਆਫ ਡਿਵੈਂਚਰ ਅਕਾਊਂਟ। ਹੁਣ ਕਿੰਨੀ ਅਮਾਊਂਟ ਆਪਾਂ ਰਾਈਟ ਆਫ ਕਰਨੀ ਹੈ, ਸਾਰੀ ਇਕੱਠੀ 50 ਨਹੀਂ ਕਰਨੀ, ਮੈਂ ਤੁਹਾਨੂੰ ਰੀਜ਼ਨ ਦੱਸਦਾ। ਹੁਣ ਆਹ ਮੈਂ ਇੱਕ ਵਰਕਿੰਗ ਨੋਟ ਬਣਾ ਰਿਹਾ, ਰਿਡੀਮੇਬਲ ਆਫਟਰ 5 ਈਅਰ ਐਟ ਪਰ, ਕਿੰਨੀ ਲਾਈਫ ਹੈ, 5 ਸਾਲ, ਉਨੇ ਸਾਲ ਲਿਖ ਲੈਂਦੇ ਆਪਾਂ, ਈਅਰ 1, 2, 3, 4, 5। ਕਿੰਨਾ ਆਪਾਂ ਡਿਵੈਂਚਰ ਦੀ ਅਮਾਊਂਟ ਯੂਜ਼ ਕੀਤੀ ਹੈ ਪਹਿਲੇ ਸਾਲ, ਮਤਲਬ 12-13 'ਚ, ਫਿਰ ਦੂਜਾ ਸਾਲ ਕਿਹੜਾ ਹੋਇਆ, 13-14 'ਚ, ਫਿਰ 14-15 'ਚ, ਫਿਰ 15-16 'ਚ, ਫਿਰ 16-17 'ਚ, ਕਿੰਨੀ ਕਿੰਨੀ ਅਮਾਊਂਟ ਯੂਜ਼ ਕੀਤੀ ਹੈ। ਪਹਿਲੇ ਸਾਲ ਆਪਾਂ ਯੂਜ਼ ਕੀਤੀ ਹੈ ਫਸਟ ਈਅਰ 'ਚ, ਪੂਰਾ ਫੇਸ ਵੈਲਿਊ ਲਈ ਦੀ ਹੈ, ਵੈਸੇ ਪੈਸੇ ਘੱਟ ਆਏ ਆ ਪਰ ਆਪਾਂ ਡਿਵੈਂਚਰ ਅਕਾਊਂਟ ਜਿਹੜਾ ਕ੍ਰੈਡਿਟ ਕੀਤਾ ਹੋਇਆ ਪੂਰੀ ਫੇਸ ਵੈਲਿਊ ਕੀਤੀ ਹੋਈ ਹੈ, ਪੂਰੀ 10,00,000 ਯੂਜ਼ ਕੀਤਾ। ਅਗਲੇ ਸਾਲ ਵੀ ਆਪਾਂ ਪੂਰਾ 10,00,000 ਯੂਜ਼ ਕੀਤਾ, ਤੀਜੇ ਸਾਲ ਵੀ ਅਸੀਂ ਪੂਰਾ 10,00,000 ਯੂਜ਼ ਕੀਤਾ, ਚੌਥੇ ਸਾਲ ਵੀ ਅਸੀਂ ਪੂਰਾ 10,00,000 ਯੂਜ਼ ਕੀਤਾ, ਅਤੇ 5ਵੇਂ ਸਾਲ ਵੀ ਅਸੀਂ ਪੂਰਾ 10,00,000 ਯੂਜ਼ ਕੀਤਾ। ਅਮਾਊਂਟ ਵੇਰੀ ਨਹੀਂ ਕਰ ਰਹੀ ਕਿਉਂਕਿ ਅਸੀਂ ਰਿਡਮਸ਼ਨ ਇਕੱਠੀ ਕੀਤੀ ਹੈ ਐਟ ਦ ਐਂਡ ਆਫ ਦ ਲਾਈਫ ਆਫ ਦ ਡਿਵੈਂਚਰ, ਇੱਕੋ ਲੰਬਸਮ, ਇਨ ਲੰਬਸਮ, ਬਾਏ ਲੋਟਸ ਨਹੀਂ ਹੈ, ਹੌਲੀ ਹੌਲੀ ਹਰ ਸਾਲ ਰਿਡਮਸ਼ਨ ਨਹੀਂ ਹੋ ਰਹੀ, ਇੱਕੋ ਵਾਰ 5 ਸਾਲ ਬਾਅਦ ਅਸੀਂ ਡਿਵੈਂਚਰ ਹੋਲਡਰ ਦਾ 10,00,000 ਰੁਪਇਆ ਵਾਪਸ ਕਰਤਾ। ਇਹਦਾ ਮਤਲਬ ਹਰ ਸਾਲ ਆਪਾਂ ਡਿਵੈਂਚਰ ਹੋਲਡਰ ਦਾ 10,00,000 ਰੁਪਇਆ ਯੂਜ਼ ਕਰ ਰਹੇ ਹਾਂ। ਇਹਦੀ ਰੇਸ਼ੋ ਕੱਢ ਲਓ ਯੂਜ਼ ਦੀ, 1:1:1:1:1 ਕਿੰਨੀ ਹੋ ਗਈ, 5। ਹੁਣ ਡਿਸਕਾਊਂਟ ਕਿੰਨਾ ਰਾਈਟ ਆਫ ਹੋਣਾ,
ਕਿੰਨਾ ਡਿਸਕਾਊਂਟ ਹੈ 50,000 ਇੰਟੂ 1/5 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 ਕਿੰਨੀ ਡਿਸਕਾਊਂਟ ਦੀ ਅਮਾਊਂਟ ਆ ਗਈ 10,000 10,000 10,000 10,000 ਤੇ 10,000 ਹਰ ਸਾਲ ਇਕੁਅਲ ਅਮਾਊਂਟ ਰਾਈਟ ਆਫ ਹੋ ਰਹੀ ਹੈ 10,000 ਅਗਲੇ ਸਾਲ ਫਿਰ ਇਹੀ ਐਂਟਰੀ ਰਿਪੀਟ ਹੋਏਗੀ ਤੀਜੇ ਸਾਲ ਫਿਰ ਇਹੀ ਐਂਟਰੀ ਰਿਪੀਟ ਹੋਏਗੀ ਚੌਥੇ ਸਾਲ ਫਿਰ ਇਹੀ ਐਂਟਰੀ ਰਿਪੀਟ ਹੋਏਗੀ ਪੰਜਵੇਂ ਸਾਲ ਫਿਰ ਇਹੀ ਐਂਟਰੀ ਰਿਪੀਟ ਹੋਏਗੀ ਸੋ ਜੇ ਆਪਣੇ ਡਿਬੈਂਚਰ ਇਕੁਅਲੀ ਯੂਜ਼ ਹੋ ਰਹੇ ਹੈ ਹਰ ਸਾਲ ਮਤਲਬ ਰਿਡੈਂਪਸ਼ਨ ਆਫ ਡਿਬੈਂਚਰ ਐਟ ਦ ਐਂਡ ਆਫ ਦਾ ਲਾਈਫ ਇਨ ਸਿੰਗਲ ਇੰਸਟਾਲਮੈਂਟ ਹੈ ਤਾਂ ਸਾਨੂੰ ਇਕੁਅਲੀ ਡਿਸਕਾਊਂਟ ਨੂੰ ਰਾਈਟ ਆਫ ਕਰ ਦੇਣਾ ਪਰ ਜੇ ਸਾਡਾ ਹਰ ਸਾਲ ਡਿਬੈਂਚਰ ਦੀ ਅਮਾਊਂਟ ਸੇਮ ਨਹੀਂ ਹੈ ਫੋਰ ਐਗਜ਼ਾਮਪਲ ਕੰਪਨੀ ਕੀ ਕਰਦੀ ਹੈ ਹਰ ਸਾਲ ਉਹਨਾਂ ਨੇ ਸੋਚ ਲਿਆ 2-2 ਲੱਖ ਰੁਪਇਆ ਰਿਡੀਮ ਕਰ ਦਿੱਤਾ ਜਾਏ ਪਹਿਲੇ ਸਾਲ ਪੂਰਾ 10 ਲੱਖ ਯੂਜ਼ ਕੀਤਾ ਅਗਲੇ ਸਾਲ 2 ਲੱਖ ਰਿਡੀਮ ਕਰਤਾ ਡਰਾਇੰਗ ਬਾਏ ਲੋਟ ਰਿਡੈਂਪਸ਼ਨ ਆਫ ਡਿਬੈਂਚਰ ਬਾਏ ਲੋਟਸ ਅਗਲੀ ਵਾਰ ਕਿੰਨੇ ਡਿਬੈਂਚਰ ਰਹਿ ਗਏ 8 ਲੱਖ ਉਸ ਤੋਂ ਅਗਲੀ ਵਾਰ ਕਿੰਨੇ ਰਹਿ ਗਏ 6 ਲੱਖ ਉਸ ਤੋਂ ਅਗਲੀ ਵਾਰ ਕਿੰਨੇ ਰਹਿ ਗਏ 6 ਫਿਰ ਰਹਿ ਗਏ 4 ਲੱਖ ਫਿਰ 2 ਲੱਖ ਔਰ ਫਿਰ ਨਿੱਲ ਹੋ ਗਏ ਠੀਕ ਹੈ ਇਹ ਕੀ ਕੇਸ ਹੈ ਜੇ ਡਿਬੈਂਚਰ ਰਿਡੀਮ ਹੋ ਰਿਹਾ ਇਨ ਡਿਫਰੈਂਟ ਲੋਟਸ ਮਤਲਬ ਅਮਾਊਂਟ ਸੇਮ ਹੈ ਲੇਕਿਨ ਇੱਕੋ ਲੱਖਤ ਆਪਾਂ ਰਿਡੀਮ ਨਹੀਂ ਕਰ ਰਹੇ ਐਟ ਦ ਐਂਡ ਹਰ ਸਾਲ 2-2 ਲੱਖ ਰੁਪਏ ਦੀ ਰਿਡੈਂਪਸ਼ਨ ਕਰ ਰਹੇ ਹਾਂ ਹੁਣ ਇਹਦੀ ਰੇਸ਼ੋ ਕੱਢ ਲਈ ਆਪਾਂ ਕੀ ਰੇਸ਼ੋ ਬਣੀ 10:8:6:4:2 ਮਤਲਬ 1:2:3:4:5 ਹੁਣ ਕਿੱਦਾਂ ਰਾਈਟ ਆਫ ਹੋਏਗਾ ਸਾਡੀ ਰੇਸ਼ੋ ਬਣ ਗਈ 5:4:3:2:1 ਇਹਦਾ ਟੋਟਲ ਹੋ ਗਿਆ 3 + 3 = 6 + 4 = 10 = 15 ਹੁਣ ਕਿੱਦਾਂ ਰਾਈਟ ਆਫ ਹੋਏਗਾ 5 / 15 4 / 15 3 / 15 2 / 15 1 / 15 ×50,000 ×50,000 ਕਿੰਨੀ ਅਮਾਊਂਟ ਆ ਗਈ 5 / 15 × 50,000 ਪਹਿਲੇ ਸਾਲ 16667 ਰਾਈਟ ਆਫ ਹੋ ਗਿਆ 4 / 15 × 50,000 ਅਗਲੇ ਸਾਲ 13333 ਰਾਈਟ ਆਫ ਹੋ ਗਿਆ 3 / 15 × 50,000 ਅਗਲੇ ਸਾਲ 10,000 ਰਾਈਟ ਆਫ ਹੋ ਗਿਆ 2 / 15 × 50,000 ਅਗਲੇ ਸਾਲ 6667 ਰਾਈਟ ਆਫ ਹੋ ਗਿਆ 1 / 15 × 50,000 ਅਗਲੇ ਸਾਲ 3333 ਰਾਈਟ ਆਫ ਹੋ ਗਿਆ ਸੋ ਜਿੰਨੇ ਡਿਵੈਂਚਰ ਆਪਾਂ ਯੂਜ਼ ਕੀਤੇ ਉਹਦੇ ਹਿਸਾਬ ਨਾਲ ਆਪਾਂ ਡਿਵੈਂਚਰ ਨੂੰ ਦੇ ਡਿਸਕਾਊਂਟ ਨੂੰ ਰਾਈਟ ਆਫ ਕਰਤਾ ਨਾਓ ਕਮਿੰਗ ਟੂ ਦਾ ਨੈਕਸਟ ਟੋਪਿਕ ਡਿਬੈਂਚਰ ਦਾ ਇੰਟਰਸਟ ਇਹ ਲਾਸਟ ਟੋਪਿਕ ਹੈ ਇਸ਼ੂ 'ਚ ਡਿਬੈਂਚਰ ਇੰਟਰਸਟ ਕਿੱਦਾਂ ਦੇਈਦਾ ਆਪਾਂ ਇੱਦਾਂ ਗੱਲ ਕਰ ਰਹੇ ਹਾਂ ਇਹ ਡਿਬੈਂਚਰ ਹੈ 10% 1 ਲੱਖ ਡਿਬੈਂਚਰਸ ਇਹਦਾ ਮਤਲਬ ਕੀ ਹੈ ਦਿਸ ਇਜ਼ ਦਾ ਫੇਸ ਵੈਲਿਊ ਆਫ ਡਿਬੈਂਚਰ ਦਿਸ ਇਜ਼ ਦਾ ਇੰਟਰਸਟ ਰੇਟ ਪਰ ਐਨਮ ਕਿੰਨਾ ਇੰਟਰਸਟ ਹੋ ਗਿਆ 10,000 ਹੁਣ ਇਹ 10,000 ਜਿਹੜਾ ਇੰਟਰਸਟ ਹੈ ਆਪਾਂ ਡਿਬੈਂਚਰ ਹੋਲਡਰਸ ਨੂੰ ਜਾਂ ਤਾਂ ਐਨੂਲੀ ਪੇ ਕਰਨਾ ਜਾਂ ਸੈਮੀ ਐਨੂਲੀ ਪੇ ਕਰਨਾ ਠੀਕ ਹੈ 6-6 ਮਹੀਨੇ ਬਾਅਦ ਪੇ ਕਰਾਂਗੇ ਮਤਲਬ 5% 5,000 ਰੁਪਇਆ 6 ਮਹੀਨੇ ਬਾਅਦ ਰੈਸਟ 5% ਜਿਹੜਾ ਰਹਿ ਗਿਆ 5,000 ਉਹ ਅਗਲੇ 6 ਮਹੀਨੇ ਬਾਅਦ ਹੁਣ ਇਹਦੀ ਜਰਨਲ ਐਂਟਰੀ ਕੀ ਹੁੰਦੀ ਹੈ
ਇਹਦੀ ਜਰਨਲ ਐਂਟਰੀ ਹੈ ਡਿਬੈਂਚਰ ਇੰਟਰਸਟ ਜਾਂ ਇੰਟਰਸਟ ਔਨ ਡਿਬੈਂਚਰ ਅਕਾਊਂਟ ਡੈਬਿਟਿਡ ਟੂ ਡਿਬੈਂਚਰ ਹੋਲਡਰਸ ਪਹਿਲੀ ਐਂਟਰੀ ਦੂਜੀ ਐਂਟਰੀ ਡਿਬੈਂਚਰ ਹੋਲਡਰਸ ਅਕਾਊਂਟ ਡੈਬਿਟਿਡ ਟੂ ਬੈਂਕ ਅਤੇ ਲਾਸਟ 'ਚ ਸਾਲ ਦੇ ਐਂਡ 'ਚ ਸਟੇਟਮੈਂਟ ਆਫ ਪ੍ਰੋਫਿਟ ਐਂਡ ਲੋਸ ਅਕਾਊਂਟ ਡੈਬਿਟਿਡ ਟੂ ਡਿਬੈਂਚਰ ਇੰਟਰਸਟ ਆਹ ਤਿੰਨ ਐਂਟਰੀ ਹੈ ਜੇ ਛੇ ਛੇ ਮਹੀਨੇ ਬਾਅਦ ਪੇ ਕਰਨਾ ਹੈ ਇਹ ਵਾਲੀ ਦੋ ਐਂਟਰੀਆਂ ਫਿਰ ਰਿਪੀਟ ਹੋ ਜਾਣਗੀਆਂ ਛੇ ਮਹੀਨੇ ਬਾਅਦ ਪਹਿਲਾਂ ਇੱਕ ਐਂਟਰੀ ਕਰ ਦਾਂਗੇ 5000 'ਚ ਫਿਰ 5000 ਦੀ ਇਹ ਵੀ ਐਂਟਰੀ ਕਰਤੀ ਛੇ ਮਹੀਨੇ ਬਾਅਦ ਫਿਰ ਇਹ ਦੋ ਐਂਟਰੀਆਂ ਲੇਕਿਨ ਸਟੇਟਮੈਂਟ ਆਫ ਪੀ ਐਂਡ ਐਲ 'ਚ ਇੱਕੋ ਵਾਰ ਟ੍ਰਾਂਸਫਰ ਹੋਏਗਾ ਸਾਰਾ ਡਿਬੈਂਚਰ ਇੰਟਰਸਟ ਕਿਉਂਕਿ ਸਟੇਟਮੈਂਟ ਆਫ ਪੀ ਐਂਡ ਐਲ ਸਾਲ ਦੇ ਐਂਡ 'ਚ ਬਣਦੀ ਹੈ ਇਕੱਠਾ 10000 ਚੱਲ ਅਗਰ ਇਹ ਐਨੂਅਲ ਹੈ ਤਾਂ 10000 ਬਿਲਕੁਲ ਸਿੰਪਲ ਡਿਬੈਂਚਰ ਇੰਟਰਸਟ ਟੂ ਡਿਬੈਂਚਰ ਹੋਲਡਰਸ ਡਿਬੈਂਚਰ ਹੋਲਡਰਸ ਟੂ ਬੈਂਕ ਸਟੇਟਮੈਂਟ ਆਫ ਪੀ ਐਂਡ ਐਲ ਟੂ ਡਿਬੈਂਚਰ ਇੰਟਰਸਟ ਕਈ ਵਾਰ ਇਸ ਇੰਟਰਸਟ 'ਤੇ ਟੀ ਡੀ ਐਸ ਵੀ ਕੱਟਦਾ ਬੈਂਕ ਜਾਂ ਕੰਪਨੀ ਪਹਿਲਾਂ ਟੀ ਡੀ ਐਸ ਕੱਟ ਕੇ ਫਿਰ ਡਿਬੈਂਚਰ ਹੋਲਡਰਸ ਨੂੰ ਪੇਮੈਂਟ ਕਰਦੀ ਹੈ ਫੋਰ ਐਗਜ਼ਾਮਪਲ ਚਲੋ ਆਪਾਂ ਟੀ ਡੀ ਐਸ ਦਾ ਰੇਟ ਵੈਸੇ 10% ਹੈ ਪਰ ਆਪਾਂ ਨੂੰ ਕਨਫਿਊਜ਼ਨ ਨਾ ਹੋ ਜਾਏ ਸਪੋਜ਼ ਟੀ ਡੀ ਐਸ ਦਾ ਰੇਟ 15% ਹੈ ਫਿਰ ਆਪਾਂ ਐਂਟਰੀ ਕਿੱਥੇ ਚੇਂਜ ਕਰਾਂਗੇ ਡਿਬੈਂਚਰ ਇੰਟਰਸਟ 10000 ਟੂ ਡਿਬੈਂਚਰ ਹੋਲਡਰਸ ਟੂ ਟੀ ਡੀ ਐਸ ਇੱਥੇ ਟੀ ਡੀ ਐਸ ਕਿੰਨਾ ਇਸ ਇੰਟਰਸਟ ਦੇ ਉੱਪਰ ਟੈਕਸ ਲੱਗਣਾ ਹੈ 10000 ਦਾ 15% 1500 ਰੁਪਇਆ ਹੋ ਗਿਆ ਔਰ ਇਹ ਹੋ ਗਿਆ 8500 ਡਿਬੈਂਚਰ ਹੋਲਡਰਸ ਨੂੰ ਆਪਾਂ ਪੇ ਕੀਤਾ 8500 ਟੂ ਬੈਂਕ 8500 ਟੀ ਡੀ ਐਸ ਵੀ ਜਮ੍ਹਾਂ ਕਰਾਉਣਾ ਪਏਗਾ ਉਹਦੀ ਅਲੱਗ ਚਾਹੇ ਨਾਲ ਹੀ ਕਰ ਦਿਓ ਟੀ ਡੀ ਐਸ ਅਕਾਊਂਟ ਡੈਬਿਟਿਡ ਟੂ ਬੈਂਕ 1500 ਲਾਸਟ 'ਚ ਸਟੇਟਮੈਂਟ ਆਫ ਪੀ ਐਂਡ ਐਲ ਟੂ ਡਿਬੈਂਚਰ ਇੰਟਰਸਟ ਪੂਰਾ 10000 ਸੋ ਇਨ ਕੇਸ ਟੀ ਡੀ ਐਸ ਹੈ ਫਿਰ ਆਪਾਂ ਡਿਬੈਂਚਰ ਹੋਲਡਰਸ ਨੂੰ ਘੱਟ ਪੇਮੈਂਟ ਕਰਾਂਗੇ ਅਤੇ ਉਹਦਾ ਟੀ ਡੀ ਐਸ ਕੱਟ ਕੇ ਡਾਇਰੈਕਟਲੀ ਕੰਪਨੀ ਜਮ੍ਹਾਂ ਕਰਾ ਦੇਗੀ ਇਨਕਮ ਟੈਕਸ ਡਿਪਾਰਟਮੈਂਟ ਲਈ ਜੋ ਕਿ ਬੈਂਕ ਦੇ ਰਾਹੀਂ ਪੇ ਹੋ ਜਾਂਦਾ ਅਤੇ ਆਪਣੇ ਡਿਬੈਂਚਰ ਹੋਲਡਰ ਨੂੰ ਫਾਰਮ ਨੰਬਰ 16A ਇਸ਼ੂ ਕਰ ਦੇਗੀ ਸੋ ਡਿਬੈਂਚਰ ਇੰਟਰਸਟ ਟੂ ਡਿਬੈਂਚਰ ਹੋਲਡਰਸ ਟੂ ਟੀ ਡੀ ਐਸ ਡਿਬੈਂਚਰ ਹੋਲਡਰਸ ਟੂ ਬੈਂਕ ਟੀ ਡੀ ਐਸ ਟੂ ਬੈਂਕ ਲਾਸਟ ਸਟੇਟਮੈਂਟ ਆਫ ਪੀ ਐਂਡ ਐਲ ਟੂ ਡਿਬੈਂਚਰ ਇੰਟਰਸਟ ਆਹ ਸਾਰੀ ਜਨਰਲ ਐਂਟਰੀ ਸਾਡੀਆਂ ਕੰਪਲੀਟ ਹੋ ਗਈਆਂ ਇਨ ਕੇਸ ਆਫ ਡਿਬੈਂਚਰ ਇਸ਼ੂ ਮੈਂ ਇਸ਼ੂ ਦੇ ਚਾਰੋਂ ਕੇਸ ਕਰਾਤੇ ਡਿਸਕਾਊਂਟ ਰਾਈਟ ਆਫ ਕਰਨਾ ਦੱਸਤਾ ਅਤੇ ਡਿਬੈਂਚਰ ਇੰਟਰਸਟ ਦੀ ਕੀ ਜਨਰਲ ਐਂਟਰੀ ਹੁੰਦੀ ਹੈ ਨੈਕਸਟ ਕਲਾਸ ਦੇ ਵਿੱਚ ਅਸੀਂ ਰਿਡੈਂਪਸ਼ਨ ਕਰਾਂਗੇ ਬਾਕੀ ਇਹ ਸਾਰਾ ਕੰਪਲੀਟ ਹੋ ਗਿਆ ਇਸ਼ੂ ਦਾ ਪਾਰਟ ਦੇਖੋ ਤੁਹਾਨੂੰ ਕਨਫਿਊਜ਼ਨ ਹੋ ਰਿਹਾ ਦੁਆਰਾ ਕਰਦੇ ਹਾਂ ਵੈਨ ਕੰਪਨੀ ਟੇਕ ਓਵਰ ਦਾ ਬਿਜ਼ਨਸ ਕਿਸੇ ਦਾ ਹੋਰ ਬਿਜ਼ਨਸ ਟੇਕ ਓਵਰ ਕਰ ਰਹੀ ਹੈ ਆਪਾਂ ਐਂਟਰੀ ਕਰਾਂਗੇ ਸੰਡਰੀ ਐਸਟਸ ਅਕਾਊਂਟ ਡੈਬਿਟਿਡ ਟੂ ਸੰਡਰੀ ਲਾਇਬਿਲਟੀਜ਼ ਟੂ ਵੈਂਡਰ ਅਕਾਊਂਟ ਨੀਚੇ ਆ ਜਾਂਦਾ ਤਾਂ ਕੈਪੀਟਲ ਰਿਜ਼ਰਵ ਉੱਪਰ ਆ ਜਾਂਦਾ ਤਾਂ ਗੁੱਡਵਿਲ ਇਹ ਸੰਡਰੀ ਐਸਟ ਜਿਹੜੇ ਆਪਾਂ ਟੇਕ ਓਵਰ ਕੀਤੇ ਆ ਇਹ ਗੁੱਡਵਿਲ ਜਿਹੜੀ ਹੈ ਇਹ ਇਹਦੇ ਵਿੱਚ ਇੰਕਲੂਡਿਡ ਨਹੀਂ ਹੈ ਇਹ ਗੁੱਡਵਿਲ ਮਤਲਬ ਜੇ ਅਸੀਂ ਜ਼ਿਆਦਾ ਪੈਸਾ ਦੇ ਰਹੇ ਹਾਂ ਜਿਸ ਕੰਪਨੀ ਨੂੰ ਆਪਾਂ ਟੇਕ ਓਵਰ ਕੀਤਾ ਜਾਂ ਜਿਸ ਬਿਜ਼ਨਸ ਨੂੰ ਟੇਕ ਓਵਰ ਕੀਤਾ ਉਹਦੇ ਵੈਂਡਰ ਨੂੰ ਜ਼ਿਆਦਾ ਪੈਸੇ ਦੇ ਰਿਹਾ ਇਹਦਾ ਮਤਲਬ ਬਾਕੀ ਪੈਸਾ ਅਸੀਂ ਰੈਪੂਟੇਸ਼ਨ ਗੁੱਡਵਿਲ ਦਾ ਦਿੱਤਾ ਜਾ ਰਿਹਾ ਫੋਰ ਐਗਜ਼ਾਮਪਲ 1 ਲੱਖ ਰੁਪਏ ਦੇ ਆਪਾਂ ਸਿਰਫ ਐਸਟ ਲਿੱਤੇ ਹਾਂ ਗੁੱਡਵਿਲ ਨਹੀਂ
ਐਸੈਟ ਜਿਹੜੇ ਕਿ ਆਲਰੇਡੀ ਉਹਨਾਂ ਦੀ ਬੁੱਕਸ 'ਚ ਸਟੈਂਡ ਕਰ ਰਹੇ ਹਾਂ। ਟੂ ਸੰਡਰੀ ਲਾਇਬਿਲਟੀਜ਼, ਸਪੋਜ਼ ਅਸੀਂ 50,000 ਦੀ ਸੰਡਰੀ ਲਾਇਬਿਲਟੀਜ਼ ਵੀ ਟੇਕ ਓਵਰ। ਟੂ ਵੈਂਡਰ, ਆਪਾਂ ਵੈਂਡਰ ਨੂੰ ਸਪੋਜ਼ 80,000 ਦੀ ਪੇਮੈਂਟ ਕਰਨੀ ਹੈ। ਹੁਣ ਆਪਾਂ ਨੇ 1,30,000 ਦੀ ਪੇਮੈਂਟ ਕਰਤੀ ਜਦਕਿ ਕਰਨੀ ਸੀ 1,00,000 ਰੁਪਏ ਦੀ ਪੇਮੈਂਟ, ਬੈਲੈਂਸਿੰਗ ਫਿਗਰ ਵਿਲ ਬੀ ਗੁਡਵਿਲ। ਜੇ ਉਲਟਾ ਹੋਏ, ਆ ਨਾ ਹੋਏ, ਇੱਥੇ ਆਪਾਂ ਪੇਮੈਂਟ ਕਰਤੀ 40,000 ਦੀ, 1,00,000 ਦੀ ਜਗ੍ਹਾ 90,000 ਦੀ ਪੇਮੈਂਟ ਕੀਤੀ ਹੈ, ਜਿਹੜੀ ਬੈਲੈਂਸਿੰਗ ਫਿਗਰ ਆਏਗੀ ਉਹ ਆਏਗੀ ਕੈਪੀਟਲ ਰਿਜ਼ਰਵ। ਫਿਰ ਆਪਾਂ ਵੈਂਡਰ ਨੂੰ ਬਾਹਰ ਕੱਢ ਕੇ ਵੈਂਡਰ ਅਕਾਊਂਟ ਡੈਬਿਟਿਡ ਟੂ 10% ਡਿਬੈਂਚਰ, ਅੱਗੇ ਆਪਣੀ ਉਹੀ ਐਂਟਰੀ ਹੈ ਜਿਹੜੀ ਆਪਾਂ ਪਲਾਂਟ ਐਂਡ ਮਸ਼ੀਨਰੀ ਅਕਵਾਇਰ ਕਰਦੇ ਟਾਈਮ ਕੀਤੀ ਸੀ। ਸੋ ਬੈਲੈਂਸਿੰਗ ਫਿਗਰ ਜਿਹੜੀ ਹੈ ਜੇ ਉੱਪਰ ਆ ਰਹੀ ਹੈ, ਮਤਲਬ ਸੰਡਰੀ ਲਾਇਬਿਲਟੀਜ਼ ਅਤੇ ਵੈਂਡਰ ਦੀ ਅਮਾਊਂਟ ਸੰਡਰੀ ਐਸੈਟਸ ਤੋਂ ਜ਼ਿਆਦਾ ਹੈ, ਤਾਂ ਬੈਲੈਂਸਿੰਗ ਫਿਗਰ ਮਤਲਬ ਆਪਾਂ ਗੁੱਡਵਿਲ ਦੇ ਪੇ ਕਰ ਰਹੇ ਹਾਂ ਉਹਨੂੰ। 1,00,000 ਰੁਪਏ ਦੀ ਚੀਜ਼ ਦਾ ਆਪਾਂ 1,30,000 ਪੇ ਕਰ ਰਹੇ, ਇਹਦਾ ਮਤਲਬ 30,000 ਰੁਪਇਆ ਗੁੱਡਵਿਲ ਦਾ ਪੇ ਹੋ ਰਿਹਾ। ਜੇ ਆਪਾਂ ਘੱਟ ਪੇਮੈਂਟ ਕਰ ਰਹੇ ਇਹਦਾ ਮਤਲਬ ਸਾਨੂੰ ਫਾਇਦਾ ਹੈ। 1,00,000 ਰੁਪਏ ਦੀ ਚੀਜ਼ ਆਪਾਂ 90 ਪੇ ਕਰ ਰਹੇ ਇਹਦਾ ਮਤਲਬ ਸਾਡੇ ਕੋਲ ਕੈਪੀਟਲ ਰਿਜ਼ਰਵ ਹੈ। ਫਿਰ ਆਪਾਂ ਵੈਂਡਰ ਨੂੰ ਅੱਗੇ ਡਿਬੈਂਚਰ ਇਸ਼ੂ ਕਰ ਸਕਦੇ ਹਾਂ, ਅਤੇ ਡਿਬੈਂਚਰ ਪ੍ਰੀਮੀਅਮ 'ਤੇ ਵੀ ਇਸ਼ੂ ਹੋ ਸਕਦੇ ਹੈ ਜਾਂ ਪਾਰ 'ਤੇ ਵੀ ਹੋ ਸਕਦੇ ਹੈ ਜਾਂ ਡਿਸਕਾਊਂਟ, ਜਿੱਦਾਂ ਦਾ ਕੇਸ ਹੈ। ਇਹ ਸਾਡਾ ਸਾਰਾ ਇਸ਼ੂ ਦਾ ਕੰਮ ਕੰਪਲੀਟ ਹੋ ਗਿਆ। ਥੈਂਕ ਯੂ ਫਰੈਂਡਸ, ਕੱਲ੍ਹ ਅਸੀਂ ਰਿਡੈਂਪਸ਼ਨ ਕਰਾਂਗੇ। ਹੈਵ ਅ ਨਾਈਸ ਡੇ।